ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਹੋ? ਠੀਕ ਹੋ ਸਾਰੇ? ਇੰਡੀਆ, ਕਨੇਡਾ, ਜਿੱਥੇ ਵੀ ਮੇਰੇ ਸਟੂਡੈਂਟ ਬੈਠੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤਾ ਪਿਆਰ। ਅਤੇ ਸਭ ਤੋਂ ਬੜੀ ਕਮਾਲ ਦੀ ਗੱਲ ਮੈਂ ਦੱਸਦਾ, ਕਿਉਂਕਿ ਆਈਐਲਐਸਆਈ ਆਫ ਸੀਜ਼ਨ ਚੱਲ ਰਿਹਾ ਹੈਗਾ, ਬਟ ਫਿਰ ਵੀ ਵੀਡੀਓਜ਼ ਬਣਾਉਣਾ ਮੇਰਾ ਫਰਜ਼ ਹੈ। ਅਪ੍ਰੈਲ ਤੋਂ ਬਾਅਦ ਨਵੀਆਂ ਐਡਮਿਸ਼ਨਸ ਆਉਣਗੀਆਂ। ਅਤੇ ਸਭ ਤੋਂ ਕਮਾਲ ਦੀ ਗੱਲ ਮੈਂ ਦੱਸਾਂ, ਜਦੋਂ ਕੋਈ ਬੱਚਾ ਕੈਨੇਡਾ ਬੈਠਾ ਮੈਨੂੰ ਫੋਨ ਕਰਦਾ ਨਾ ਵੀ ਹੈਲੋ ਰਮਨ ਸਰ, ਤੁਹਾਡੀਆਂ ਵੀਡੀਓਜ਼ ਦੇਖੀਆਂ ਸੀਗੀਆਂ ਅਤੇ ਸਾਨੂੰ ਦੇਖ ਕੇ ਲੱਗਦਾ ਵੀ ਤੁਸੀਂ ਸਾਨੂੰ ਪੜ੍ਹਾ ਸਕਦੇ ਹੋ ਨਾ, ਜਾਂ ਜਿਹੜੇ ਬੱਚੇ ਦਾ ਗੈਪ ਹੁੰਦਾ ਨਾ ਅਤੇ ਉਹ ਇਹ ਕਹਿੰਦਾ ਹੈਗਾ ਵੀ ਅਸੀਂ ਤਾਂ ਤੁਹਾਡੇ ਕੋਲ ਪੜ੍ਹਨਾ ਹੈਗਾ, ਮਤਲਬ ਸਾਨੂੰ ਤੁਹਾਡੀਆਂ ਵੀਡੀਓ ਦੇਖ ਕੇ ਇਹ ਲੱਗਣ ਲੱਗ ਗਿਆ ਕਿ ਆਈਐਲਐਸ ਨੂੰ ਅਸੀਂ ਕੱਚਾ ਖਾ ਜਾਵਾਂਗੇ। ਮੈਨੂੰ ਇੰਨਾ ਮਾਣ ਮਹਿਸੂਸ ਹੁੰਦਾ ਨਾ, ਮੈਨੂੰ ਕੋਈ ਮੈਟਰ ਨਹੀਂ ਕਰਦਾ ਵੀਡੀਓ ਦੇ 5000 ਵਿਊ ਹੈ, 10000 ਵਿਊ ਹੈ, ਲੱਖ ਵਿਊ ਹੈ, ਜਿੰਨਾ ਮਰਜ਼ੀ ਵਿਊ ਹੈ, ਕੋਈ ਚੱਕਰ ਨਹੀਂ। ਪਰ ਜਿੰਨੇ ਦੇਖਦੇ ਆ, ਦਿਲੋਂ ਦੇਖਦੇ ਆ, ਅਤੇ ਮੇਰੀ ਵੀਡੀਓ ਮੈਂ ਬੜੇ ਕਮਾਲ ਦੀ ਬਣਾਉਂਦਾ, ਤਾਂ ਕੋਸ਼ਿਸ਼ ਕਰੂੰਗਾ ਅੱਜ ਮੈਂ ਤੁਹਾਨੂੰ ਇੱਕ ਪੜ੍ਹਾਉਣ ਲੱਗਿਆ, ਦੈਟ ਵੁੱਡ ਬੀ ਰਾਈਟਿੰਗ ਟਾਸਕ। ਅਤੇ ਰਾਈਟਿੰਗ ਟਾਸਕ ਦੇ ਵਿੱਚ ਮੈਂ ਤੁਹਾਨੂੰ ਪੜ੍ਹਾਊਂਗਾ ਬੋਥ ਵਿਊ ਦਾ ਇੱਕ ਐਸੇ। ਮਤਲਬ ਮੈਂ ਇਹ ਸ਼ਰੇਆਮ ਤੁਹਾਨੂੰ ਕਹਿ ਰਿਹਾ ਕਿ ਫਾਈਨਲ ਪੇਪਰਾਂ ਦੇ ਵਿੱਚ, ਭਾਵੇਂ ਤੁਸੀਂ ਕਿਸੇ ਵੀ ਮੁਲਕ 'ਚ ਬੈਠੇ ਆਈਐਲਐਸ ਦੇ ਐਗਜ਼ਾਮ ਦੀ ਤਿਆਰੀ ਕਰਦੇ ਹੋ, ਬੋਥ ਵਿਊ ਦਾ ਐਸੇ ਆਏਗਾ ਹੀ ਆਏਗਾ। ਅਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਕੀ ਪੜ੍ਹਾਊਂਗਾ, ਐਸੇ ਦੀ ਪਲੈਨਿੰਗ ਕਿਵੇਂ ਕਰਨੀ ਹੈ, ਐਸੇ ਨੂੰ ਲਿਖਣਾ ਕਿਵੇਂ ਆ, ਐਸੇ 'ਚ ਕਿਹੜੀਆਂ ਕਿਹੜੀਆਂ ਮਿਸਟੇਕਸ ਨਹੀਂ ਕਰਨੀਆਂ, ਕਿਹੜੇ ਕਿਹੜੇ ਕਨੈਕਟਰ ਕਰਨੇ ਆ, ਅਤੇ ਕਿਵੇਂ ਆਉਣਗੇ ਬੈਂਡ ਸਕੋਰ, ਅਤੇ ਸਭ ਕੁਛ। ਤਾਂ ਆਓ ਸ਼ੁਰੂ ਕਰਦੇ ਹਾਂ, ਟਾਈਮ ਨੂੰ ਬਿਲਕੁਲ ਵੇਸਟ ਨਹੀਂ ਕਰਦੇ। ਤਾਂ ਮੇਰਾ ਫਸਟ ਕਲਾਸ ਤੁਹਾਡੇ ਲਈ, ਤਾਂ ਟੌਪਿਕ ਤੁਹਾਡੇ ਸਾਹਮਣੇ ਹੈ ਕਿ ਮੈਨੀ ਥਿੰਕ ਦੈਟ ਰਿਲੀਜਨ ਸ਼ੁੱਡ ਬੀ ਟੌਟ ਇਨ ਸਕੂਲਸ। ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਜਿਹੜਾ ਧਰਮ ਹੈ ਨਾ, ਸਕੂਲਾਂ ਦੇ ਵਿੱਚ ਪੜ੍ਹਾਇਆ ਜਾਣਾ ਚਾਹੀਦਾ, ਵਾਈਲ ਅਦਰ ਥਿੰਕ ਇਟ ਸ਼ੁੱਡ ਬੀ ਅਵੋਇਡਡ। ਪਰ ਦੂਜੇ ਪਾਸੇ ਲੋਕ ਕਹਿੰਦੇ ਨੇ ਨਹੀਂ ਯਾਰ, ਇਹਨੂੰ ਅਵੋਇਡ ਕਰਨਾ ਚਾਹੀਦਾ, ਡਿਸਕਸ ਬੋਥ ਵਿਊ ਅਤੇ ਗਿਵ ਯੂਅਰ ਓਪੀਨੀਅਨ। ਹੁਣ ਇੱਧਰ ਆ ਜਾਓ, ਕਰੀਏ ਗੱਲ ਤੁਹਾਡੇ ਨਾਲ। ਮਤਲਬ ਕੀ ਹੈ ਕਿ ਟੌਪਿਕ ਮੈਨੂੰ ਬੜੇ ਵਧੀਆ ਤਰੀਕੇ ਨਾਲ ਕਹਿ ਰਿਹਾ ਹੈਗਾ ਕਿ ਕਈ ਲੋਕ ਕਹਿੰਦੇ ਨੇ ਸਕੂਲ ਦੇ ਵਿੱਚ ਜਿਹੜੇ ਬੱਚੇ ਨੇ, ਛੋਟੇ ਬੱਚੇ ਨੇ, ਉਹਨਾਂ ਨੂੰ ਨਾ ਰਿਲੀਜਨ ਬਾਰੇ ਦੱਸਣਾ ਚਾਹੀਦਾ, ਧਰਮ ਦੇ ਬਾਰੇ ਦੱਸਣਾ ਚਾਹੀਦਾ। ਅਤੇ ਦੂਜੇ ਪਾਸੇ ਕਈ ਲੋਕ ਐਵੇਂ ਦੇ ਨੇ, ਉਹ ਕਹਿੰਦੇ ਛੱਡੋ ਯਾਰ, ਧਰਮ ਬਾਰੇ ਬੱਚਿਆਂ ਨੂੰ ਥੋੜ੍ਹੀ ਦੱਸਣਾ ਹੈਗਾ, ਡਿਸਕਸ ਬੋਥ ਵਿਊ ਦਾ ਐਸੇ ਹੈ। ਤਾਂ ਬੋਥ ਵਿਊ ਕੀ ਕਹਿਣਾ ਚਾਹੁੰਦਾ, ਇੱਕ ਪੈਰਾਗ੍ਰਾਫ ਦੇ ਵਿੱਚ ਮੈਂ ਦੱਸੂੰਗਾ ਕਿ ਬੱਚਿਆਂ ਨੂੰ ਧਰਮ ਬਾਰੇ ਦੱਸਣਾ ਚਾਹੀਦਾ। ਅਤੇ ਦੂਜੇ ਪਾਸੇ ਮੈਂ ਕਹੂੰਗਾ ਉਹ ਨਾ ਨਾ ਬਾਬੇ, ਬੱਚਿਆਂ ਨੂੰ ਧਰਮ ਬਾਰੇ ਕੋਈ ਨਹੀਂ ਦੱਸਣਾ ਚਾਹੀਦਾ। ਹੁਣ ਇਹਦੀ ਪਲੈਨਿੰਗ ਹੈ, ਦੇਖੋ ਟੋਟਲ ਜੇ ਬੈਂਡ ਸਕੋਰ ਲੈ ਕੇ ਆਉਣ ਦੀ ਗੱਲ ਕਰਦੇ ਹਾਂ ਨਾ ਆਪਾਂ, ਤਾਂ ਆਪਾਂ ਨੂੰ ਇੱਕ ਚੀਜ਼ ਪਤਾ ਹੋਣੀ ਚਾਹੀਦੀ, ਆਹ ਮੇਰਾ ਐਸੇ ਹੈ ਅਤੇ ਆਹ ਐਸੇ ਦੇ ਸਟਰਕਚਰ ਦੀ ਪਲੈਨਿੰਗ ਤੁਹਾਨੂੰ ਸਿਖਾਊਂਗਾ। ਅਤੇ ਉਮੀਦ ਹੈ ਤੁਹਾਨੂੰ ਮੇਰਾ ਵੀਡੀਓ ਬੜਾ ਕਮਾਲ ਦਾ ਲੱਗੇਗਾ। ਸਭ ਤੋਂ ਪਹਿਲੀ ਚੀਜ਼, ਜਦੋਂ ਬੋਥ ਵਿਊ ਦਾ ਐਸੇ ਆਊਗਾ ਨਾ, ਤਾਂ ਸਾਡੇ ਕੋਲ ਸਭ ਤੋਂ ਪਹਿਲਾ ਪੈਰਾਗ੍ਰਾਫ ਇੰਟਰੋ, ਉਸ ਤੋਂ ਬਾਅਦ ਮੇਰੇ ਕੋਲ ਬੋਡੀ ਪੈਰਾਗ੍ਰਾਫ 1 ਬਣੇਗਾ, ਬੋਡੀ 1, ਇਸ ਤੋਂ ਬਾਅਦ ਬਣੇਗਾ ਬੋਡੀ 2, ਅਤੇ ਆਹ ਲਾਸਟ 'ਤੇ ਮੇਰੇ ਕੋਲ ਹੋਏਗਾ ਕਨਕਲਿਊਜ਼ਨ। ਅਤੇ ਇੱਕ ਗੱਲ ਯਾਦ ਰੱਖਿਓ, ਕਨਕਲਿਊਜ਼ਨ ਪਲੱਸ ਓਪੀਨੀਅਨ। ਹਾਂ, ਵੈਰੀ ਨਾਈਸ। ਤਾਂ ਮੈਂ ਸਾਰੇ ਸਟੂਡੈਂਟ ਨੂੰ ਇਹ ਦੱਸਣਾ ਚਾਹੁੰਦਾ ਕਿ ਕਨਕਲਿਊਜ਼ਨ ਦੇ ਵਿੱਚ ਹੀ ਓਪੀਨੀਅਨ ਮੈਨਸ਼ਨ ਹੋਏਗਾ, ਇਹ ਰੂਲ ਹੈ। ਮਤਲਬ ਬੜਾ ਸਾਫ ਹੈ ਕਿ ਬੈਂਡ ਸਕੋਰ ਕਿਸ ਤਰੀਕੇ ਨਾਲ ਮੈਂ ਕੰਸੀਡਰ ਕਰ ਰਿਹਾ। ਹਾਫ ਬੈਂਡ ਮੈਂ ਇੰਟਰੋ ਨੂੰ ਦੇ ਰਿਹਾ, ਹਾਫ ਮੈਂ ਕਨਕਲਿਊਜ਼ਨ ਨੂੰ ਦੇ ਰਿਹਾ, ਢਾਈ ਢਾਈ ਮੈਂ ਬੋਡੀ 1 ਅਤੇ ਬੋਡੀ 2 ਨੂੰ ਦੇ ਰਿਹਾ। ਚਲੋ ਜੀ, ਹੁਣ ਜਿਹੜੇ ਬੱਚੇ ਕਹਿੰਦੇ ਨੇ ਕਿ ਰਮਨ ਸਰ ਕਿਸ ਤਰੀਕੇ ਨਾਲ ਅਸੀਂ ਆਪਣੇ ਐਸੇ ਨੂੰ ਸ਼ੁਰੂ ਕਰੀਏ, ਕਿਹੜੀਆਂ ਪਲੈਨਿੰਗਸ ਕਰੀਏ, ਸਭ ਤੋਂ ਵੱਡੀ ਮਿਸਟੇਕ ਉਹ ਬੱਚੇ ਕਰਦੇ ਆ ਜਿਹੜੇ
ਐਸੇ ਨੂੰ ਨਾ ਡਾਇਰੈਕਟ ਲਿਖਣਾ ਸ਼ੁਰੂ ਕਰ ਦਿੰਦੇ ਆ, ਫਿਰ ਅੱਧ ਵਿਚਾਲੇ ਜਾ ਕੇ ਉਹਨਾਂ ਨੂੰ ਪਤਾ ਕੀ ਲੱਗਦਾ ਹੈਗਾ ਵੀ ਉਹ ਤੇਰੀ ਆਹ ਤਾਂ ਗਲਤ ਹੋ ਗਿਆ, ਫਿਰ ਉਹ ਮਟੇਂਦੇ ਰਹਿੰਦੇ ਆ, ਮਤਲਬ ਟਾਈਮ ਵੇਸਟ ਹੋ ਗਿਆ, ਦਿਮਾਗ ਖਰਾਬ ਹੋ ਗਿਆ, ਸ਼ੀਟ ਖਰਾਬ ਹੋ ਗਈ, ਕਿੰਨਾ ਕੁਛ ਹੋ ਗਿਆ। ਤਾਂ 40 ਮਿੰਟ ਦੇ ਵਿੱਚ ਤੁਹਾਨੂੰ ਐਸੇ ਲਿਖਣਾ ਹੁੰਦਾ ਹੈ, 40 ਮਿੰਟ ਦੇ ਵਿੱਚ ਕਿੰਨੇ ਵਰਡਸ ਨੇ, 250 ਵਰਡਸ ਸਾਰਿਆਂ ਨੂੰ ਪਤਾ ਹੈਗਾ। ਪਰ ਯਾਦ ਰੱਖਿਓ, ਹੁਣ ਤੁਸੀਂ ਮਸ਼ੀਨ ਥੋੜ੍ਹੀ ਹੋ ਕੇ 250 'ਤੇ ਆ ਕੇ ਤੁਹਾਡੀ ਬ੍ਰੇਕ ਵੱਜ ਜੂਗੀ, ਤਾਂ ਇਸ ਕਰਕੇ ਮੈਂ ਤੁਹਾਨੂੰ 260-265 ਤੱਕ ਦੀ ਵੀ ਦੇ ਰਿਹਾ ਹੈਗਾ ਕਿ ਤੁਸੀਂ ਇੰਨੇ ਲਿਖ ਸਕਦੇ ਹੋਗੇ। ਇਹ ਤੋਂ ਬਾਅਦ, ਇਹ ਤੋਂ ਵੱਧ ਲਿਖੋਗੇ ਤਾਂ ਬੈਂਡ ਡਿਡਕਟ ਹੋਣਗੇ। ਅਤੇ ਜੇ ਕਿਸੇ ਨੂੰ ਲੱਗਦਾ ਕਿ ਰਮਨ ਸਾਨੂੰ ਕਿਵੇਂ ਪਤਾ ਲੱਗੂਗਾ ਕਿ ਸਾਡੇ 250 ਵਰਡ ਉਰੇ ਪੂਰੇ ਹੋ ਗਏ, ਤਾਂ ਜਿਹੜੇ ਇੰਸਟੀਟਿਊਟ ਦੇ ਵਿੱਚ ਤੁਸੀਂ ਪੜ੍ਹ ਰਹੇ ਹੋ ਜਾਂ ਮੇਰੇ ਕੋਲ ਪੜ੍ਹਦੇ ਹੋ, ਤਾਂ ਅਸੀਂ ਤੁਹਾਨੂੰ ਇੱਕ ਸ਼ੀਟ ਪ੍ਰੋਵਾਈਡ ਕਰਦੇ ਹਾਂ ਜਿਹੜੀ ਤੁਹਾਨੂੰ ਫਾਈਨਲ ਪੇਪਰਾਂ ਦੇ ਵਿੱਚ ਸ਼ੀਟ ਆਊਗੀ, ਅਤੇ ਤੁਹਾਨੂੰ ਪਤਾ ਲੱਗ ਜਾਂਦਾ ਵੀ ਜੇ ਮੈਂ ਇੰਨਾ ਕੁ ਲਿਖਦਾ ਤਾਂ ਮੇਰੇ ਇੰਨੇ ਕੁ ਬੈਂਡ ਆਉਂਦੇ ਆ, ਕਿਉਂਕਿ ਉੱਥੇ ਤੁਹਾਡੇ ਕੋਲ ਗਿਣਨ ਦਾ ਟਾਈਮ ਬਿਲਕੁਲ ਵੀ ਨਹੀਂ ਹੈਗਾ। ਅਤੇ ਸਭ ਤੋਂ ਕਮਾਲ ਦੀ ਚੀਜ਼ ਕੀ ਆ ਕਿ ਇੰਟਰੋਡਕਸ਼ਨ ਜਿਹੜੀ ਮਰਜ਼ੀ ਹੋਵੇ, ਜਿਹੜਾ ਮਰਜ਼ੀ ਐਸੇ ਆਵੇ, ਤਾਂ ਤੁਹਾਨੂੰ ਉਹਦੇ 'ਚ ਨਾ 2 ਪੁਆਇੰਟ ਮੈਨਸ਼ਨ ਕਰਨੇ ਪੈਣਗੇ। ਮੇਰੇ ਸਟੂਡੈਂਟ, ਮੈਂ ਇੰਨਾ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਕਿ ਤੁਹਾਡੇ ਇਹ ਗੱਲਾਂ ਦਿਮਾਗ ਦੇ ਵਿੱਚ ਬਹਿ ਜਾਣ। ਆਈਐਲਟਸ ਦੇ ਵਿੱਚ ਜਿਹੜਾ ਮਰਜ਼ੀ ਟੌਪਿਕ ਆਵੇ, ਜੇ ਤੁਹਾਡੇ ਕੋਲ ਆਹ 2 ਚੀਜ਼ਾਂ ਨੇ, ਕਿਹੜੀਆਂ ਚੀਜ਼ਾਂ ਮਾਈ ਡੀਅਰ? ਨੰਬਰ 1, ਆਹ ਮੈਨੇ ਨਾ ਦੇਖਿਓ ਆਹ ਰੈੱਡ ਕੀਤਾ ਹੈਗਾ, ਜਿਹੜਾ ਆਹ ਰੈੱਡ, ਅਤੇ ਇੱਕ ਮੈਂ ਕੀਤਾ ਬਲੂ, ਵੈਰੀ ਨਾਈਸ। ਐਸੇ ਜਿਹੜਾ ਮਰਜ਼ੀ ਹੋਵੇ, ਤੁਹਾਨੂੰ ਆਹ 2 ਚੀਜ਼ਾਂ ਹਰ ਐਸੇ ਦੇ ਵਿੱਚ ਮਿਲਣਗੀਆਂ। ਅਤੇ ਇਹਦਾ ਕੰਮ ਕੀ ਹੈ, ਜਿਹੜਾ ਰੈੱਡ ਹੈ ਨਾ, ਤੁਸੀਂ ਇਹਨੂੰ ਰੀਫਰੇਜ਼ ਕਰਨਾ ਕਹਿੰਦੇ ਨੇ, ਰੀਫਰੇਜ਼। ਇਹਦਾ ਮਤਲਬ ਪਤਾ ਕੀ ਹੁੰਦਾ ਕਿ ਜੋ ਉੱਪਰ ਲਿਖਿਆ ਹੋਇਆ, ਜਿਵੇਂ ਮੈਨੀ ਥਿੰਕ ਰਿਲੀਜਨ ਸ਼ੁੱਡ ਬੀ ਟੋਟ, ਜਿਹਦਾ ਤੁਹਾਨੂੰ ਸਨਨਿਅਮ ਆਉਂਦਾ ਤੁਸੀਂ ਨੀਚੇ ਲਿਖਦੇ ਹੋ, ਜਿਹਦਾ ਸਨਨਿਅਮ ਨਹੀਂ ਆਉਂਦਾ ਤੁਸੀਂ ਰਹਿਣ ਦਿਓ। ਮੈਂ ਕਿਸੇ ਵੀ ਸਟੂਡੈਂਟ ਨੂੰ ਇਹ ਗੱਲ ਨਹੀਂ ਕਹੂੰਗਾ ਕਿ ਤੁਸੀਂ ਗਲਤ ਸਨਨਿਅਮਸ ਲਿਖੀ ਹੋ। ਅਤੇ ਦੂਜੇ ਪਾਸੇ ਜਿਹੜਾ ਮੈਂ ਬਲੂ ਕੀਤਾ, ਇਹਦਾ ਮਤਲਬ ਹੈ ਥੀਸਿਸ, ਮਤਲਬ ਆਹ ਮੈਂ ਬੋਕਸ ਬੰਦ ਕਰਤਾ, ਰੀਫਰੇਜ਼ ਅਤੇ ਥੀਸਿਸ, ਆਹ 2 ਚੀਜ਼ਾਂ ਤੁਹਾਡਾ ਫਸਟ ਇੰਪਰੈਸ਼ਨ ਨੇ। ਅਤੇ ਐਗਜ਼ਾਮੀਨਰ ਨੂੰ ਤੁਸੀਂ ਫੀਲ ਕਰਾ ਦੋਗੇ ਵੀ ਹਾਂ ਯਾਰ, ਰੀਫਰੇਜ਼ ਦਾ ਮਤਲਬ ਸਨਨਿਅਮ 'ਚ ਲਿਖੂੰਗਾ, ਥੀਸਿਸ ਦਾ ਮਤਲਬ ਮੈਂ ਦੱਸੂੰਗਾ ਵੀ ਐਸੇ ਕਿਹੜਾ ਹੈਗਾ। ਜੇ ਇੱਕ ਬੋਡੀ ਪੈਰਾਗ੍ਰਾਫ ਦੀ ਗੱਲ ਕਰਦਾ ਮੈਂ, ਤਾਂ ਤੁਸੀਂ ਇੱਕ ਨਿਗਾਹ ਮਾਰ ਕੇ ਦੇਖੋ, ਮੈਂ ਤੁਹਾਨੂੰ 4 ਬੋਕਸ ਮਾਰ ਕੇ ਦਿਖਾਉਂਦਾ, 1, 2, 3, and 4। ਅਤੇ ਬੋਡੀ 2 ਦੇ ਵਿੱਚ ਵੀ 4 ਬੋਕਸ ਹੋਣਗੇ, ਲਾਈਕ 1 ਆਈ ਲੈਬੋਰੇਟ ਵਾਲਾ, 2, 4, 4, 4, 4 ਇੰਸਟੈਂਸ ਵਾਲਾ, 3 ਅਤੇ ਉਰੇ ਹੈਂਡਸ ਵਾਲਾ 4। ਮਤਲਬ ਜੇ ਕਿਸੇ ਬੱਚੇ ਨੇ ਆਈਲਸ ਦੇ ਬੈਂਡ ਲੈ ਕੇ ਆਉਣ ਦੀ ਸੋਚ ਰਿਹਾ ਨਾ, ਤਾਂ ਤੁਹਾਨੂੰ ਪਤਾ ਹੋਵੇ 1, 2, 3, 4 ਐਸੇ ਜਿਹੜਾ ਮਰਜ਼ੀ ਹੋਵੇ। ਜੇ ਤੁਹਾਡੇ ਕੋਲ 4 ਪੁਆਇੰਟਸ ਹੈਗੇ ਨੇ, ਤੁਹਾਡੇ ਨਾਲ ਤਾਂ ਵਰਡ ਲਿਮਿਟ ਪੂਰੀ ਹੋਊਗੀ, ਸਟਰਕਚਰ ਪੂਰਾ ਹੋਊਗਾ, ਅਤੇ ਐਸੇ ਦੀ ਡਿਮਾਂਡ ਵੀ ਤੁਸੀਂ ਪੂਰੀ ਕਰੋਗੇ। ਮਤਲਬ ਹੁਣ ਮੈਂ ਤੁਹਾਨੂੰ ਓਵਰਆਲ ਕੀ ਚੀਜ਼ਾਂ ਦੱਸੀਆਂ ਨੇ, ਇੰਟਰੋਡਕਸ਼ਨ, ਬੋਡੀ 1 ਦੇ ਵਿੱਚ ਮੈਂ ਦੱਸੂੰਗਾ ਕਿ ਧਰਮ ਨੂੰ ਪੜ੍ਹਾਉਣਾ ਚਾਹੀਦਾ, ਬੋਡੀ 2 'ਚ ਮੈਂ ਦੱਸੂੰਗਾ ਧਰਮ ਨੂੰ ਬਿਲਕੁਲ ਵੀ ਨਹੀਂ ਪੜ੍ਹਾਉਣਾ ਚਾਹੀਦਾ, ਅਤੇ ਲਾਸਟ 'ਤੇ ਮੈਂ ਕਨਕਲੂਜ਼ਨ, ਅਤੇ ਇਹਦੇ 'ਚ ਮੈਂ ਆਪਣਾ ਓਪੀਨੀਅਨ ਬਸ। ਅਤੇ ਟੋਟਲ ਕਿੰਨੇ 6 ਬੈਂਡ ਹੋਣਗੇ ਰਾਈਟਿੰਗ ਟਾਸਕ 2 ਦੇ। ਚਲੋ ਜੀ, ਹੁਣ ਆਪਾਂ ਇਕੱਲੀ ਇੰਟਰੋ 'ਤੇ ਕੰਮ ਕਰਦੇ ਹਾਂ ਜੀ, ਸਟਾਰਟ ਕਰਦੇ ਹਾਂ ਇੰਟਰੋ। ਮੈਨੀ ਥਿੰਕ ਰਿਲੀਜਨ ਸ਼ੁੱਡ ਬੀ ਟੋਟ ਇਨ ਸਕੂਲਸ ਵਾਈਲ ਅਦਰ ਥਿੰਕ ਇਟ ਸ਼ੁੱਡ ਬੀ ਅਵੋਇਡਡ। ਤੁਸੀਂ ਇਹ ਦੇਖਿਓ ਮੇਰਾ ਸਟਾਈਲ ਕੀ ਹੈ ਪੜ੍ਹਾਉਣ ਦਾ, ਕਿ ਮੈਂ ਇਕੱਲੇ ਵਰਡ ਨੂੰ ਸਨਨਿਅਮ 'ਚ ਕਿਵੇਂ ਲੈ ਕੇ ਆ। ਮੈਨੀ, ਮੈਂ ਕਿਹਾ ਮੋਸਟ ਆਫ, ਮੈਨੀ ਦਾ ਸਨਨਿਅਮ ਕੀ ਹੁੰਦਾ, ਮੋਸਟ ਆਫ। ਥਿੰਕ ਦੈਟ, ਮੈਂ ਕਿਹਾ ਓਪਾਈਨ ਦੈਟ, ਯਾਦ ਰੱਖਿਓ ਥਿੰਕ ਦਾ ਸਨਨਿਅਮ ਹੁੰਦਾ ਓਪਾਈਨ। ਇਹਨੇ ਕਿਹਾ, ਕਹਿੰਦਾ ਰਿਲੀਜਨ, ਮੈਨੂੰ ਨਾ ਰਿਲੀਜਨ ਦਾ ਸਨਨਿਅਮ ਨਹੀਂ ਆਇਆ, ਮੈਂ ਲਿਖਤਾ ਰਿਲੀਜਨ। ਇਹ ਕਹਿੰਦਾ ਸ਼ੁੱਡ ਬੀ, ਸ਼ੁੱਡ ਬੀ ਦਾ ਸਨਨਿਅਮ ਹੁੰਦਾ ਔਟ ਟੂ ਬੀ, ਵੈਰੀ ਨਾਈਸ। ਇਹ ਕਹਿੰਦਾ ਟੋਟ, ਮੈਨੂੰ ਟੋਟ ਦਾ ਸਨਨਿਅਮ ਵੀ ਨਹੀਂ ਆਇਆ, ਮੈਂ ਟੋਟ ਲਿਖਤਾ।
ਇਨ ਸਕੂਲਸ, ਮੈਨੂੰ ਇਨ ਸਕੂਲਸ ਦਾ ਵੀ ਨਹੀਂ ਆਇਆ, ਮੈਂ ਇਨ ਸਕੂਲਸ ਲਿਖਤਾ। ਵਾਈਲ ਮੈਂ ਕਿਹਾ ਵੇਅਰ ਐਜ਼, ਕਹਿੰਦਾ ਅਦਰ ਥਿੰਕ, ਮੈਂ ਕਿਹਾ ਅਦਰ ਥਿੰਕ, ਇਟ ਸ਼ੁੱਡ ਬੀ, ਮੈਂ ਕਿਹਾ ਇਟ ਮਸਟ ਬੀ, ਉਹ ਕਹਿੰਦਾ ਅਵੋਇਡਡ, ਮੈਂ ਕਿਹਾ ਪ੍ਰੋਹਿਬਿਟਡ। ਮਤਲਬ ਕੀ ਹੈ ਕਿ ਜਿਹਦਾ ਜਿਹਦਾ ਮੇਰੇ ਕੋਲ ਸਿਨੋਨਿਮ ਹੈਗਾ ਸੀ ਮੈਂ ਲਿਖਤਾ, ਜਿਹਦਾ ਨਹੀਂ ਸੀ ਮੈਂ ਨਹੀਂ ਲਿਖਿਆ। ਜੇ ਨਿਗਾਹ ਮਰਵਾਵਾਂ, ਆ ਮੈਨੀ, ਮੈਨੀ ਦਾ ਸਿਨੋਨਿਮ ਮੋਸਟ, ਥਿੰਕ ਓਪਾਈਨ, ਸ਼ੁੱਡ ਬੀ ਔਟ ਟੂ ਬੀ, ਵਾਈਲ ਵੇਅਰ ਐਜ਼, ਸ਼ੁੱਡ ਮਸਟ ਬੀ, ਸ਼ੁੱਡ ਬੀ, ਅਵੋਇਡਿਡ, ਪ੍ਰੋਹਿਬਿਟਡ, ਜਿਹੜੇ ਜਿਹੜੇ ਮੈਂ ਰੈੱਡ ਕੀਤੇ ਨੇ ਇਹਦੇ ਮੈਨੂੰ ਸਿਨੋਨਿਮ ਆਉਂਦੇ ਸੀ, ਅਤੇ ਜਿਹੜੇ ਜਿਹੜੇ ਮੈਂ ਤੁਹਾਨੂੰ ਬਲੂ ਕੀਤੇ ਆ, ਲਾਈਕ ਬਲੂ ਕੀਤੇ ਆ, ਰਿਲੀਜਨ, ਰਿਲੀਜਨ, ਠੀਕ ਹੈ, ਟੋਟ ਇਨ ਸਕੂਲ, ਟੋਟ ਇਨ ਸਕੂਲ, ਅਦਰ ਥਿੰਕ, ਅਦਰ ਥਿੰਕ। ਤੁਸੀਂ ਇਹ ਦੇਖੋ ਜਿਹੜੇ ਮੈਂ ਬਲੂ ਕੀਤੇ ਇਹ ਸੇਮ ਦੇ ਸੇਮ ਵਰਡ ਮੈਂ ਨੀਚੇ ਉਤਾਰ ਲਏ, ਕਿਉਂਕਿ ਮੇਰੇ ਕੋਲ ਇਹਨਾਂ ਦਾ ਇੱਕ ਵੀ ਸਿਨੋਨਿਮ ਨਹੀਂ ਸੀਗਾ, ਪਰ ਜਿਹਦਾ ਜਿਹਦਾ ਮੇਰੇ ਕੋਲ ਸਿਨੋਨਿਮ ਸੀ ਮੈਨੇ ਉਤਾਰ ਲਿਆ। ਇਹਨੂੰ ਰੀਫਰੇਜ਼ ਕਰਨਾ ਕਹਿੰਦੇ ਨੇ। ਜੇ ਤੁਸੀਂ ਇੱਕ ਰੀਫਰੇਜ਼ ਦੇ ਵਿੱਚ ਦੋ ਜਾਂ ਤਿੰਨ ਜਾਂ ਚਾਰ ਸਿਨੋਨਿਮ ਵੀ ਲਿਖ ਦੋਗੇ ਤਾਂ ਬਹੁਤ ਨੇ। ਅਤੇ ਰਹੀ ਗੱਲ ਥੀਸਿਸ, ਐਗਜ਼ਾਮੀਨਰ ਨੇ ਪੁੱਛਿਆ ਕਿ ਡਿਸਕਸ ਬੋਥ ਵਿਊਜ਼, ਮੈਂ ਕਿਹਾ ਦਿਸ ਐਸੇ ਵਿਲ ਐਨਾਲਾਈਜ਼ ਬੋਥ ਵਿਊਜ਼, ਇਸ ਐਸੇ 'ਚ ਮੈਂ ਬੋਥ ਵਿਊ ਦੱਸੂੰਗਾ। ਉਹ ਕਹਿੰਦਾ ਆਪਣਾ ਓਪੀਨੀਅਨ ਵੀ ਦਿਓ, ਮੈਂ ਕਿਹਾ ਫਿਰ ਐਜ਼ ਫੋਰ ਐਜ਼ ਜਿੱਥੇ ਤੱਕ ਮੈਂ ਕੰਸਰਨ ਕਰਦਾ, ਮੈਂ ਲੇਟਰ ਨੋਸ਼ਨ ਵਾਲੇ ਪਾਸੇ ਆ। ਲੇਟਰ ਕਿਹੜਾ, ਇਹ ਯਾਦ ਰੱਖਿਓ, ਦੋ ਤਰੀਕੇ ਦੇ ਨੋਸ਼ਨ ਨੇ ਆਪਣੇ ਕੋਲ, ਦੋ ਪੁਆਇੰਟ ਨੇ। ਜੇ ਵਾਈਲ ਤੋਂ ਜਿਹੜਾ ਪਹਿਲਾਂ, ਉਹ ਪਹਿਲਾ ਪੁਆਇੰਟ ਹੈ, ਵਾਈਲ ਤੋਂ ਬਾਅਦ ਦੂਜਾ ਪੁਆਇੰਟ ਹੈ। ਮਤਲਬ ਪਹਿਲੇ ਪੁਆਇੰਟ ਵਾਲੇ ਕਹਿੰਦੇ ਨੇ ਵੀ ਜਿਹੜਾ ਧਰਮ ਹੈਗਾ ਉਹ ਸਕੂਲ ਦੇ ਵਿੱਚ ਪੜ੍ਹਾਉਣਾ ਚਾਹੀਦਾ ਹੈਗਾ, ਅਤੇ ਦੂਜੇ ਵਾਲੇ ਕੀ ਕਹਿੰਦੇ ਨੇ ਧਰਮ ਨੂੰ ਨਹੀਂ ਪੜ੍ਹਾਉਣਾ ਚਾਹੀਦਾ। ਤਾਂ ਤੁਸੀਂ, ਉਹ ਕਹਿੰਦਾ ਆਪਣੇ ਓਪੀਨੀਅਨ 'ਚ ਦੱਸੋ, ਮੈਂ ਕਿਹਾ ਫਿਰ ਮੈਂ ਆਪਣੇ ਓਪੀਨੀਅਨ 'ਚ ਕੰਸਰਨ ਕਰਦਾ ਭਾਈ, ਮੈਂ ਤਾਂ ਲੇਟਰ ਨੋਸ਼ਨ ਨਾਲ ਆ। ਲੇਟਰ ਕਿਹੜਾ, ਦੂਜੇ ਨੰਬਰ ਵਾਲਾ, ਵੀ ਧਰਮ ਨੂੰ ਸਕੂਲ 'ਚ ਨਹੀਂ ਪੜ੍ਹਾਉਣਾ ਚਾਹੀਦਾ। ਅਤੇ ਇੰਟਰੋਡਕਸ਼ਨ ਦਾ ਤੁਹਾਨੂੰ ਹਾਫ ਬੈਂਡ ਮਿਲ ਜੂਗਾ, ਅਤੇ ਇੱਥੋਂ ਹੀ ਇੰਪਰੈਸ਼ਨ ਪੈਣਾ ਸ਼ੁਰੂ ਹੋ ਗਿਆ। ਰੀਫਰੇਜ਼ ਅਤੇ ਥੀਸਿਸ, ਰੀਫਰੇਜ਼ ਕੀ ਕੀਤਾ ਮੈਨੇ, ਇਹਦੇ ਸਿਨੋਨਿਮਸ ਨੇ ਜਿਹੜੇ ਉਹ ਲਿਖੇ, ਥੀਸਿਸ 'ਚ ਮੈਨੇ ਦੱਸਤਾ ਵੀ ਐਸੇ ਆਹ ਵਾਲਾ ਹੈ ਅਤੇ ਮੈਂ ਇਸ ਸਾਈਡ ਹਾਂ, ਦੈਟਸ ਇਟ। ਹੁਣ ਪਹਿਲਾ ਪੈਰਾਗ੍ਰਾਫ ਆ ਗਿਆ ਤੁਹਾਡੇ ਅੱਗੇ ਆ, ਜਿਹਦੇ 'ਚ ਮੈਂ ਇਹ ਐਕਸਪਲੇਨ ਕਰੂੰਗਾ ਕਿ ਧਰਮ ਹੋਣਾ ਚਾਹੀਦਾ ਸਕੂਲ 'ਚ। ਅਤੇ ਮੈਂ ਤੁਹਾਨੂੰ ਨਾ ਚਾਰ ਪੁਆਇੰਟਸ ਦੀ ਜਗ੍ਹਾ 'ਤੇ ਮੈਂ ਚਾਰ ਕਲਰਸ ਬਣਾ ਦੂੰਗਾ, ਜਿਹਦੇ ਨਾਲ ਤੁਹਾਨੂੰ ਹੋਰ ਇੰਟਰਸਟ ਪੈਦਾ ਹੋ ਜੂਗਾ। ਸਭ ਤੋਂ ਪਹਿਲੇ ਨੰਬਰ 'ਤੇ ਮੈਨੇ ਲਿਖਿਆ ਰੈੱਡ ਕਲਰ, ਮਤਲਬ ਪਹਿਲਾ ਮੇਰਾ ਮੇਨ ਪੁਆਇੰਟ ਹੈ। ਮੈਂ ਕਿਹਾ ਟੂ ਕਾਮੈਂਟਸ ਵਿਦ ਦਾ ਫੋਰਮਰ ਵਿਊ, ਯਾਦ ਰੱਖੀਓ, ਕਾਮੈਂਟਸ ਵਿਦ ਦਾ ਫੋਰਮਰ ਵਿਊ ਐਸੇ ਨੂੰ ਸ਼ੁਰੂ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਮੈਂ ਆਪਣੇ ਪਹਿਲੇ ਵਿਊ ਨੂੰ ਸ਼ੁਰੂ ਕਰ ਰਿਹਾ ਜੀ। ਪਹਿਲੇ ਵਿਊ ਨੂੰ ਦੱਸ ਰਿਹਾ ਮੈਂ ਕਿ ਧਰਮ ਸਕੂਲ 'ਚ ਕਿਉਂ ਪੜ੍ਹਾਉਣਾ ਚਾਹੀਦਾ ਹੈਗਾ। ਮੈਂ ਕਿਹਾ ਦਾ ਫਸਟ ਐਂਡ ਫੋਰਮੋਸਟ ਪੁਆਇੰਟ ਇਜ਼ ਟੂ ਐਕਸਪੈਂਡ ਦੇਅਰ ਨੌਲੇਜ, ਮੇਰਾ ਮੇਨ ਕੰਸਰਨ ਹੈ ਕਿ ਜੇ ਸਕੂਲ ਦੇ ਵਿੱਚ ਬੱਚਿਆਂ ਨੂੰ ਰਿਲੀਜਨ ਬਾਰੇ ਦੱਸਿਆ ਜਾਊਗਾ ਨਾ, ਬੱਚੇ ਆਪਣੀ ਇੱਕ ਨੌਲੇਜ ਨੂੰ ਐਕਸਪੈਂਡ ਕਰਨਗੇ। ਸਿੱਖਾਂ ਦਾ ਜਵਾਕ ਹੋਊਗਾ, ਉਹਨੂੰ ਪਤਾ ਹੋਊਗਾ ਕਿ ਮੁਸਲਿਮ ਫੈਮਿਲੀ 'ਚ ਕੀ ਹੁੰਦਾ, ਹਿੰਦੂ ਫੈਮਿਲੀ 'ਚ ਕੀ ਹੁੰਦਾ। ਜਦੋਂ ਬੱਚਿਆਂ ਦੇ ਵਿੱਚ ਆਪਸ 'ਚ ਪਿਆਰ ਵਧੂਗਾ ਵੀ ਹਾਂ ਸਾਡਾ ਧਰਮ, ਤੁਹਾਡਾ ਧਰਮ, ਇੱਕ ਦੂਜੇ ਦਾ ਸਤਿਕਾਰ ਵਧੂਗਾ। ਹੁਣ ਇਹਨੂੰ ਮੈਂ ਐਕਸਪਲੇਨ ਕਰਦਾ ਵੀ ਮੈਂ ਕਹਿਣਾ ਕੀ ਚਾਹੁੰਦਾ। ਮੈਂ ਕਨੈਕਟਰ ਯੂਜ਼ ਕੀਤਾ ਟੂ ਐਕਸਪਲੇਨ ਦਿਸ, ਮੈਂ ਮੇਨ ਪੁਆਇੰਟ ਦਿੱਤਾ ਕਿ ਬੱਚਿਆਂ ਨੂੰ ਨੌਲੇਜ ਮਿਲੂਗੀ ਤਾਂ ਹੋਣਾ ਚਾਹੀਦਾ। ਹੁਣ ਮੈਂ ਇਸ ਚੀਜ਼ ਨੂੰ ਐਕਸਪਲੇਨ ਕਰੂੰਗਾ ਕਿਵੇਂ। ਮੈਂ ਕਿਹਾ ਜੇ ਸਬਜੈਕਟ ਲਾਈਕ ਰਿਲੀਜਨ ਆਰ ਟੋਟ ਇਨ ਲਰਨਿੰਗ ਇੰਸਟੀਟਿਊਟ, ਜੇ ਸਕੂਲਾਂ ਦੇ ਵਿੱਚ ਐਵੇਂ ਦੇ ਸਬਜੈਕਟ ਪੜ੍ਹਾਏ ਜਾਣ, ਇਟ ਹੈਲਪਸ ਸਟੂਡੈਂਟ ਲਰਨ ਮੋਰ ਅਬਾਊਟ ਦਾ ਕਲਚਰ ਐਂਡ ਰਿਲੀਜੀਅਸ ਬਿਲੀਫਸ ਆਫ ਰਿਲੀਜਨ ਦੇ ਡੂ ਨੋਟ ਬਿਲੋਂਗ ਟੂ। ਸਭ ਤੋਂ ਵੱਡੀ ਗੱਲ ਹੈ ਨਾ, ਜਿਹੜੇ ਵੀ ਧਰਮ ਦੇ ਨਾਲ ਉਹ ਬਿਲੋਂਗ ਨਹੀਂ ਵੀ ਕਰਦੇ ਉਹਨਾਂ ਨੂੰ ਉਹਨਾਂ ਬਾਰੇ ਵੀ ਸਿੱਖਣ ਨੂੰ ਮਿਲੂਗਾ। ਇਸ ਕਰਕੇ ਸਕੂਲ ਦੇ ਵਿੱਚ ਬੱਚੇ ਨੂੰ ਰਿਲੀਜਨ ਹੈ ਜਿਹੜਾ ਉਹ ਹੋਣਾ ਚਾਹੀਦਾ।
ਐਗਜ਼ਾਮਪਲ ਦਿੱਤੇ ਮੈਨੇ ਕਿ ਇੱਕ ਸਰਵੇ ਕੰਡਕਟ ਕੀਤਾ ਕਿ ਖਾਲਸਾ ਏਡ ਫਾਊਂਡੇਸ਼ਨ ਹੈ ਨਾ ਜਿਹੜੀ 2019 'ਚ ਰਿਵੀਲ ਕਰਿਆ ਉਹਨਾਂ ਨੇ ਕਿ 40% ਜਿਹੜੇ ਸਟੂਡੈਂਟ ਨੇ ਉਹਨਾਂ ਨੇ ਡਿਜ਼ਾਇਰ ਦਿਖਾਈ ਆਪਣੀ ਕਿ ਜੁਆਇਨ ਕਰਾਂਗੇ ਤੁਹਾਡੀ ਫਾਊਂਡੇਸ਼ਨ, ਕਿਉਂਕਿ ਉਹਨਾਂ ਨੇ ਨੋਨ ਡਿਸਕ੍ਰੀਮੀਨੇਸ਼ਨ ਸਿੱਖਿਆ ਸੀਗਾ ਸਕੂਲ ਦੇ ਵਿੱਚ ਕਿ ਜਿਹੜੇ ਖਾਲਸਾ ਏਡ ਵਾਲੇ ਨੇ ਉਹ ਕਿਸੇ ਦੀ ਮਦਦ ਜਾਤ ਪਾਤ ਦੇਖ ਕੇ ਨਹੀਂ ਕਰਦੇ, ਅਤੇ ਸਕੂਲ ਦੇ ਵਿੱਚ ਜਦੋਂ ਧਰਮ ਦੇ ਬਾਰੇ ਪੜ੍ਹਾਇਆ ਗਿਆ ਤਾਂ ਬੱਚੇ ਬਹੁਤ ਇੰਪ੍ਰੈਸ ਹੋ ਗਏ ਅਤੇ ਉਹ ਖਾਲਸਾ ਏਡ ਨੂੰ ਜੁਆਇਨ ਵੀ ਕਰਨਾ ਚਾਹੁੰਦੇ ਸੀਗੇ, ਤਾਂ ਇਹਦਾ ਰਿਜ਼ਲਟ ਕੀ ਨਿਕਲੂਗਾ ਇਸ ਚੀਜ਼ ਦਾ? ਦੇਅਰ ਫੋਰ ਟੀਚਿੰਗ ਰਿਲੀਜਨ ਇਨ ਸਕੂਲ ਵੁੱਡ ਮੇਕ ਲਰਨਰ ਮੋਰ ਰਿਸਪੈਕਟਫੁੱਲ ਟੂ ਅਦਰ ਰਿਲੀਜਨਸ। ਜੇ ਸਕੂਲਾਂ ਦੇ ਵਿੱਚ ਰਿਲੀਜਨ ਪੜ੍ਹਾਇਆ ਜਾਊਗਾ, ਧਰਮ ਪੜ੍ਹਾਇਆ ਜਾਊਗਾ, ਤਾਂ ਬੱਚੇ ਬਹੁਤ ਜ਼ਿਆਦਾ ਰਿਸਪੈਕਟਡ ਹੋਣਗੇ ਦੂਜੇ ਰਿਲੀਜਨ ਨੂੰ ਲੈ ਕੇ। ਜੇ ਤੁਸੀਂ ਨੌਲੇਜ ਕਰਕੇ ਦੇਖੋ, ਪਹਿਲਾਂ ਮੈਨੇ ਰੈੱਡ ਕਲਰ ਕੀਤਾ, ਉਹਦੇ 'ਚ ਮੈਨੇ ਮੇਨ ਪੁਆਇੰਟ ਦਿੱਤਾ ਕਿ ਧਰਮ ਨੂੰ ਸਕੂਲ 'ਚ ਪੜ੍ਹਾਉਣਾ ਚਾਹੀਦਾ ਕਿਉਂਕਿ ਬੱਚਿਆਂ ਦੀ ਨੌਲੇਜ ਵਧੂਗੀ। ਦੂਜੇ ਨੰਬਰ 'ਤੇ ਮੈਂ ਐਕਸਪਲੇਨ ਕੀਤਾ ਕਿ ਜੇ ਸਕੂਲ 'ਚ ਧਰਮ ਨੂੰ ਪੜ੍ਹਾਉਂਗੇ ਤਾਂ ਇਹਦੇ ਨਾਲ ਬਹੁਤ ਸਾਰੇ ਬੱਚੇ ਇੱਕ ਦੂਜੇ ਦੇ ਧਰਮਾਂ ਬਾਰੇ ਵੀ ਸਿੱਖਣਗੇ। ਐਗਜ਼ਾਮਪਲ ਦਿੱਤੀ ਕਿ ਜੇ ਸਕੂਲ 'ਚ ਧਰਮ ਬਾਰੇ ਪੜ੍ਹਾਇਆ ਜਾਂਦਾ ਸੀਗਾ ਤਾਂ ਬਹੁਤ ਸਾਰੇ ਬੱਚਿਆਂ ਨੇ ਖਾਲਸਾ ਏਡ ਨੂੰ ਜੁਆਇਨ ਕਰਨ ਦਾ ਸੋਚਿਆ ਕਿਉਂਕਿ ਉਹ ਨੋਨ ਡਿਸਕ੍ਰੀਮੀਨੇਸ਼ਨ ਹੈ ਜਿਹੜਾ ਉਹਦੇ 'ਤੇ ਕੰਮ ਕਰਦੇ ਸੀ, ਵੀ ਉਹ ਭੇਦਭਾਵ ਨਹੀਂ ਕਰਦੇ ਸੀ ਕਿਸੇ 'ਚ, ਤਾਂ ਇਹਦਾ ਰਿਜ਼ਲਟ ਕੀ ਨਿਕਲ ਗਿਆ? ਅਤੇ ਸਕੂਲਾਂ ਦੇ ਵਿੱਚ ਧਰਮ ਨੂੰ ਪੜ੍ਹਾਉਣਾ ਬਹੁਤ ਚੰਗੀ ਗੱਲ ਹੈ। ਅਤੇ ਕਨੈਕਟਰ ਦੇਖਿਓ ਕਿਹੜੇ ਕਿਹੜੇ ਲਾਈਨ ਹੈ ਮੈਨੇ, ਟੂ ਕਾਮੈਂਟਸ ਵਿਦ, ਟੂ ਐਕਸਪਲੇਨ, ਫੋਰ ਐਗਜ਼ਾਮਪਲ ਅਤੇ ਦੇਅਰ ਫੋਰ। ਆ ਚਾਰ ਕਨੈਕਟਰ ਬੋਡੀ ਟੂ 'ਚ ਨਹੀਂ ਲੱਗਣੇ ਚਾਹੀਦੇ। ਕਿਵੇਂ ਨਹੀਂ ਲੱਗਣੇ ਚਾਹੀਦੇ? ਆ ਜਾਓ ਹੁਣ ਮੈਂ ਬੋਡੀ ਟੂ 'ਚ ਜਮੀਂ ਮੁੱਕਰ ਜਾਊਂਗਾ ਵੀ ਨਾ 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 ਬਾਬੇ, ਸਕੂਲ ਦੇ ਵਿੱਚ ਧਰਮ ਨਹੀਂ ਹੋਣਾ ਚਾਹੀਦਾ। ਤੁਸੀਂ ਕਹੋਗੇ ਵੀ ਸਰ ਜੀ ਗਿਰਗਿਟ ਤੋਂ ਤੇਜ਼ ਰੰਗ ਬਦਲਦੇ ਹੋ ਤੁਸੀਂ, ਟੋਪਿਕ ਦੀ ਡਿਮਾਂਡ ਹੈ ਨਾ ਬਰੋ, ਦੈਟਸ ਇਟ। ਇੱਕ ਗੱਲ ਯਾਦ ਰੱਖਿਓ, ਵਕਤ, ਭਰੋਸਾ ਅਤੇ ਇੱਜ਼ਤ, ਤਿੰਨ ਚੀਜ਼ਾਂ ਬੋਲੀਆਂ ਨੇ, ਕਿਹੜੀਆਂ ਕਿਹੜੀਆਂ? ਵਕਤ, ਭਰੋਸਾ ਅਤੇ ਇੱਜ਼ਤ। ਇੱਕ ਐਵੇਂ ਦੇ ਪੰਛੀ ਨੇ ਜੇ ਇੱਕ ਵਾਰ ਉੱਡ ਗਏ ਨਾ ਦੁਬਾਰੇ ਵਾਪਸ ਨਹੀਂ ਆਉਂਦੇ ਹੈਗੇ, ਸੋ ਇਹਨਾਂ ਨੂੰ ਉੱਡਣ ਨਾ ਦੇਈਓ, ਗੌਰ ਰੱਖਿਓ, ਠੀਕ ਹੈ? ਚਲੋ ਬੋਡੀ ਪੈਰਾਗ੍ਰਾਫ 2 ਜਿਹਦੇ 'ਚ ਮੈਂ ਮੈਨਸ਼ਨ ਕਰੂੰਗਾ ਕਿ ਸਕੂਲ 'ਚ ਧਰਮ ਨਹੀਂ ਪੜ੍ਹਾਉਣਾ ਚਾਹੀਦਾ। ਮੈਂ ਕਿਹਾ ਸ਼ਿਫਟਿੰਗ ਟਵਾਰਡ ਦਾ ਲੇਟਰ ਨੋਸ਼ਨ, ਉਹ ਫਾਰਮਰ ਨੋਸ਼ਨ ਸੀ ਪਹਿਲਾ, ਲੇਟਰ ਨੋਸ਼ਨ ਹੋ ਗਿਆ ਦੂਜਾ। ਪ੍ਰੀਡੋਮੀਨੈਂਟ ਵਨ ਇਜ਼ ਇਮਮੈਚਿਓਰਿਟੀ। ਹਾਂ ਇਹ ਬਹੁਤ ਵੱਡੀ ਗੱਲ ਹੈ, ਬੱਚਿਆਂ ਨੂੰ ਯਾਰ ਇਮਮੈਚਿਓਰਿਟੀ ਬਹੁਤ ਹੈ, ਛੋਟੇ ਨੇ, ਉਹਨਾਂ ਨੂੰ ਕੀ ਪਤਾ ਆਪਸ 'ਚ, ਮਤਲਬ ਜਦੋਂ ਤੁਸੀਂ ਸਿਖਾਓਗੇ ਵੀ ਆਹ ਧਰਮ ਐਵੇਂ ਆਹ ਧਰਮ ਐਵੇਂ, ਬੱਚਿਆਂ ਨੂੰ ਕੋਈ ਐਡੀ ਸਮਝ ਨਹੀਂ, ਪੰਜਵੀਂ ਛੇਵੀਂ ਦੇ ਬੱਚੇ ਨੂੰ ਕੀ ਪਤਾ ਹੈਗਾ, ਤਾਂ ਇੱਕ ਗਲਤ ਹੋ ਜੂਗਾ। ਟੂ ਇਲੈਬੋਰੇਟ ਦਿਸ, ਐਕਸਪਲੇਨ ਕਰਕੇ ਦੱਸਦਾ ਮੈਂ। ਸਮ ਸਟੂਡੈਂਟ ਐਟ ਦਿਸ ਏਜ ਆਰ ਨੋਟ ਮੈਂਟਲੀ ਪ੍ਰਪੇਅਰਡ ਟੂ ਫਰੋਮ ਪੋਜ਼ਿਟਿਵ ਵਿਊਜ਼ ਔਨ ਦੇਅਰ ਰਿਲੀਜੀਅਸ ਬਿਲੀਫ ਐਂਡ ਟੈਂਡ ਟੂ ਹਾਰਬਰ ਨੈਗੇਟਿਵ ਥੋਟਸ ਰਿਜ਼ਲਟਿੰਗ ਇਨ ਕੋਨਫਲਿਕਟਸ ਐਂਡ ਅਦਰ ਨੈਗੇਟਿਵ ਕੋਨਸੀਕੁਐਂਸਿਸ ਅਮੰਗ ਦੈਮ। ਮਤਲਬ ਕੀ ਹੈਗਾ, ਇਸ ਉਮਰ ਦੇ ਵਿੱਚ ਬੱਚੇ ਮੈਂਟਲੀ ਪ੍ਰੀਪੇਅਰਡ ਨਹੀਂ ਹੈਗੇ, ਠੀਕ ਹੈ? ਉਹਨਾਂ 'ਚ ਕੋਈ ਪੋਜ਼ਿਟਿਵ ਫੋਰਮ ਨਹੀਂ ਹੈਗੀਆਂ, ਰਿਲੀਜਨ ਨੂੰ ਲੈ ਕੇ ਉਹਨਾਂ ਨੂੰ ਕੁਛ ਨਹੀਂ ਪਤਾ, ਉਹਨਾਂ ਨੂੰ ਤਾਂ ਨੈਗੇਟਿਵ ਥੋਟ ਆਉਣਗੇ ਵੀ ਸਾਡੇ ਧਰਮ ਨੂੰ ਮਾੜਾ ਕਹਿਤਾ ਦੂਜੇ ਨੂੰ, ਬੱਚਿਆਂ 'ਚ ਲੜਾਈ ਝਗੜੇ ਵੱਧ ਜਾਣਗੇ। ਮਤਲਬ ਉਹ ਐਂ ਕਹਿਣਗੇ ਸਾਡਾ ਧਰਮ ਵੱਡਾ, ਤੁਹਾਡਾ ਧਰਮ ਨਹੀਂ ਵੱਡਾ। ਮਤਲਬ ਯਾਰ ਧਰਮ ਦੀ ਗੱਲ ਬੱਚਿਆਂ ਨੂੰ ਕਰਾਓ ਹੀ ਨਾ, ਇਹ ਕਹਿਣਾ ਇਹ ਚਾਹੁੰਦਾ ਵੀ ਨਾ ਨਾ ਸਕੂਲ 'ਚ ਰਹਿਣ ਦਿਓ। ਐਗਜ਼ਾਮਪਲ ਦੇਖੀਓ, ਮੈਂ ਕਿਹਾ ਫੋਰ ਇੰਸਟੈਂਸ, ਇੱਕ ਹੈੱਡਲਾਈਨ ਪਬਲਿਸ਼ ਕੀਤੀ CNN ਬੋਲੇ ਤੋਂ, ਕੇਬਲ ਨਿਊਜ਼ ਨੈਟਵਰਕ ਵਾਲਿਆਂ ਨੇ 2022 'ਚ ਸ਼ੋਅ ਕਰਿਆ ਕਿ ਸੈਮੀਨਾਰ ਹੋਇਆ ਇੰਡੀਆ 'ਚ, ਦੇਅਰ ਵਾਜ਼ ਐਨ ਇਸ਼ੂ ਕ੍ਰੀਏਟਡ ਬਿਟਵੀਨ ਸਟੂਡੈਂਟ ਡਿਊ ਟੂ ਐਨ ਆਰਗਿਊਮੈਂਟ ਔਨ ਰਿਲੀਜੀਅਸ ਟੋਪਿਕ। ਮਤਲਬ ਜਦੋਂ ਬੱਚੇ ਧਰਮ ਨੂੰ ਲੈ ਕੇ ਟੋਪਿਕਸ ਛੇੜਨਗੇ ਨਾ ਤਾਂ ਉਹਨਾਂ 'ਚ ਬਹਿਸ ਛਿੜ ਜੂਗੀ, ਇਸ ਕਰਕੇ ਤਾਂ ਇੱਕ CNN ਨੇ ਵੀ ਸ਼ੋਅ ਕੀਤਾ ਸੀ ਸੈਮੀਨਾਰ ਦੇ ਵਿੱਚ ਕਿ ਬੱਚਿਆਂ ਕੋਲ ਹੋਰ ਕੋਈ ਟੋਪਿਕ ਹੀ ਨਹੀਂ ਸੀਗਾ, ਆਪਸ 'ਚ ਧਰਮ ਪਿੱਛੇ ਲੜਨ ਲੱਗ ਗਏ ਸੀ, ਇਹ ਗਲਤ ਗੱਲ ਆ। ਤਾਂ ਇਹਦਾ ਰਿਜ਼ਲਟ ਕੀ ਨਿਕਲ ਗਿਆ, ਹੈਂਸ ਸਕੂਲਜ਼ ਸ਼ੁੱਡ ਫੋਕਸ
ਫੋਕਸ ਔਨ ਅਦਰ ਅਕੈਡੈਮਿਕ ਸਬਜੈਕਟ ਸਕੂਲ ਨੂੰ ਨਾ ਬੱਚਿਆਂ ਨੂੰ ਹੋਰ ਸਬਜੈਕਟ ਪੜ੍ਹਾਉਣੇ ਚਾਹੀਦੇ ਨੇ ਟੂ ਅਚੀਵ ਗੁੱਡ ਰਿਜ਼ਲਟਸ ਐਂਡ ਅਵੋਇਡ ਸਬਜੈਕਟਸ ਰਿਲੇਟਡ ਟੂ ਰਿਲੀਜਨ ਸਕੂਲ ਨੂੰ ਯਾਰ ਬੱਚਿਆਂ ਦੇ ਨਾ ਲਾਈਕ ਹੋਰ ਸਬਜੈਕਟਾਂ 'ਤੇ ਧਿਆਨ ਦੇਣਾ ਚਾਹੀਦਾ ਰਿਲੀਜਨ ਵਾਲੇ ਪਾਸੇ ਸਕੂਲ ਨੂੰ ਜਾਣ ਦੀ ਲੋੜ ਹੀ ਨਹੀਂ ਜੇ ਮੈਂ ਚਾਰ ਕਲਰ ਤੁਹਾਨੂੰ ਕਰਕੇ ਦਿਖਾ ਦਾਂ ਆ ਜੂ ਜੀ ਪਹਿਲਾ ਕਲਰ 'ਚ ਮੈਂ ਕਿਹਾ ਵੀ ਸਕੂਲ ਨੂੰ ਭਾਈ ਨਹੀਂ ਪੜ੍ਹਾਉਣਾ ਚਾਹੀਦਾ ਕਿਉਂਕਿ ਬੱਚੇ ਇਮੈਚਿਓਰ ਹੁੰਦੇ ਨੇ ਛੋਟੇ ਨੇ ਇਲੈਬੋਰੇਟ ਕੀਤਾ ਕਿ ਬੱਚੇ ਕੋਈ ਮੈਂਟਲੀ ਪ੍ਰਪੇਅਰ ਹੈ ਨਹੀਂ ਪੋਜ਼ੀਟਿਵ ਫੋਰਮ ਉਹਨਾਂ ਦੇ ਵਿੱਚ ਹੈ ਨਹੀਂ ਅਤੇ ਇਹਦੇ ਨਾਲ ਕਿਉਂ ਕਹਿੰਦੇ ਨਤੀਜੇ ਮਾੜੇ ਨਿਕਲਣਗੇ ਐਗਜ਼ਾਮਪਲ 'ਚ ਮੈਂ ਕਿਹਾ ਵੀ ਇੱਕ ਐਗਜ਼ਾਮਪਲ 'ਚ ਪਤਾ ਲੱਗਿਆ ਕਿ ਇੱਕ ਜਗ੍ਹਾ 'ਤੇ ਨਾ ਕੋਈ ਸੈਮੀਨਾਰ ਸੀ ਬੱਚਿਆਂ ਨੂੰ ਕਿਹਾ ਵੀ ਆਰਗਿਊਮੈਂਟ ਕਰੋ ਅਤੇ ਖਾਸ ਸਮਾਂ ਨੇ ਰਿਲੀਜਨ 'ਤੇ ਆਰਗਿਊਮੈਂਟ ਕਰ ਲਈ ਇਹ ਤਾਂ ਬਾਈ ਮਾੜੀ ਗੱਲ ਹੈ ਤਾਂ ਇਹਦਾ ਰਿਜ਼ਲਟ ਕੀ ਹੈ ਕਿ ਸਕੂਲ ਨੂੰ ਹੋਰ ਬਾਕੀ ਮੈਥ ਇੰਗਲਿਸ਼ ਬਾਕੀ ਪੰਜਾਬੀ ਜਿਹੜੇ ਹੋਰ ਸਬਜੈਕਟ ਨੇ ਉਹ 'ਤੇ ਧਿਆਨ ਦੇਣਾ ਚਾਹੀਦਾ ਤੁਸੀਂ ਦੇਖੋ ਕੋਈ ਵੀ ਐਸੇ ਹੈ ਉਹ 'ਚ ਚਾਰ ਪੁਆਇੰਟ ਨੇ ਯਾਦ ਰੱਖਿਓ ਭਾਵੇਂ ਮੇਰੇ ਕੋਲੋਂ ਪੜ੍ਹੋ ਕਿਤੋਂ ਪੜ੍ਹੋ ਚਾਰ ਪੁਆਇੰਟ ਕਿਹੜੇ ਕਿਹੜੇ ਸਭ ਤੋਂ ਪਹਿਲਾਂ ਮੇਨ ਪੁਆਇੰਟ ਫਿਰ ਉਹਨੂੰ ਐਕਸਪਲੇਨ ਕਰਤਾ ਉਸੇ ਦੀ ਐਗਜ਼ਾਮਪਲ ਦਿੱਤੀ ਅਤੇ ਉਸੇ ਦਾ ਰਿਜ਼ਲਟ ਮਤਲਬ ਇੱਕ ਪੈਰਾਗ੍ਰਾਫ ਲਿਖਣ ਦੇ ਲਈ ਤੁਹਾਡੇ ਕੋਲ ਇੱਕ ਮੇਨ ਲਾਈਨ ਹੋਣੀ ਚਾਹੀਦੀ ਜਿਵੇਂ ਬੱਚਿਆਂ 'ਚ ਇਮੈਚਿਓਰਿਟੀ ਹੈ ਇਸ ਗੱਲ ਨੂੰ ਫਿਰ ਐਕਸਪਲੇਨ ਕਰਤਾ ਇਹਦੇ ਨਾਲ ਜੁੜਦੀ ਕੋਈ ਐਗਜ਼ਾਮਪਲ ਅਤੇ ਉਹਦਾ ਇੱਕ ਰਿਜ਼ਲਟ ਅਤੇ ਸਾਰੀਆਂ ਗੱਲਾਂ ਇਹ 'ਚ ਭਾਵੇਂ ਤੁਸੀਂ ਨਾ ਐਗਜ਼ਾਮਪਲ ਝੂਠੀ ਹੋਵੇ ਸੱਚੀ ਹੋਵੇ ਮੈਟਰ ਨਹੀਂ ਕਰਦਾ ਰਹੀ ਗੱਲ ਕਨਕਲਿਊਜ਼ਨ ਨੂੰ ਲਿਖਣ ਦਾ ਤਰੀਕਾ ਕੀ ਹੈ ਮੈਂ ਕਿਹਾ ਇਨ ਕਨਕਲਿਊਜ਼ਨ ਆਲ ਦੋ ਵਰਡ ਯੂਜ਼ ਕਰਿਆ ਆਲ ਦੋ ਮੈਂ ਕਿਹਾ ਇਨ ਕਨਕਲਿਊਜ਼ਨ ਆਲ ਦੋ ਟੀਚਿੰਗ ਰਿਲੀਜਨ ਅਕੈਡੈਮਿਕ ਇੰਸਟੀਟਿਊਟ ਦੇ ਵਿੱਚ ਹੈਲਪ ਕਰਦਾ ਉਹਨਾਂ ਦੀ ਨੌਲੇਜ ਵਧਾਉਣ ਦੇ ਲਈ ਸਾਰੇ ਧਰਮਾਂ ਦੇ ਬਾਰੇ ਆਪਾਂ ਨੇ ਬੋਡੀ ਵਨ ਸੀ ਨਾ ਲਓ ਜੀ ਮੈਂ ਕਿਹਾ ਬੋਡੀ ਵਨ 'ਚ ਲਿਖਿਆ ਸੀ ਨਾ ਬੱਚਿਆਂ ਨੂੰ ਸਕੂਲ 'ਚ ਧਰਮ ਬਾਰੇ ਦੱਸਣਾ ਚਾਹੀਦਾ ਉਹਨਾਂ ਨੂੰ ਨੌਲੇਜ ਮਿਲੂਗੀ ਇਹ ਹੋਏਗਾ ਯੈਟ ਆਈ ਬਿਲੀਵ ਦੈਟ ਕਿਉਂਕਿ ਉਹਨੇ ਕਿਹਾ ਸੀ ਨਾ ਗਿਵ ਯੂਅਰ ਓਪੀਨੀਅਨ ਤਾਂ ਮੈਂ ਆਪਣਾ ਓਪੀਨੀਅਨ ਦੇ ਰਿਹਾ ਮੇਰਾ ਓਪੀਨੀਅਨ ਕੀ ਹੈ ਮੈਂ ਕਿਹਾ ਇਟ ਸਮਟਾਈਮ ਲੀਡਸ ਟੂ ਕੋਨਫਲਿਕਟਸ ਅਮੰਗ ਸਟੂਡੈਂਟ ਬੱਚਿਆਂ 'ਚ ਝਗੜੇ ਪੈਦਾ ਹੋ ਜਾਣਗੇ ਡਿਊ ਟੂ ਹੈਵ ਰਿਲੀਜੀਅਸ ਓਪੀਨੀਅਨ ਕਿਉਂਕਿ ਹਰ ਬੱਚੇ ਦਾ ਇੱਕ ਓਪੀਨੀਅਨ ਅਲੱਗ ਵੀ ਹੋ ਸਕਦਾ ਕਨਕਲਿਊਜ਼ਨ ਨੂੰ ਲਿਖਣ ਦਾ ਮਤਲਬ ਹੈ ਤੁਸੀਂ ਆਲ ਦੋ ਵਰਡ ਲਿਖ ਕੇ ਜਿਹੜੇ ਵਿਊ ਨਾਲ ਤੁਸੀਂ ਨਹੀਂ ਹੈਗੇ ਉਹਨੂੰ ਲਿਖ ਦਿਓ ਯੈਟ ਆਈ ਬਿਲੀਵ ਲਿਖ ਕੇ ਜਿਹੜੇ ਵਿਊ ਨਾਲ ਤੁਸੀਂ ਹੈਗੇ ਹੋ ਤੁਸੀਂ ਉਹ ਲਿਖ ਦਿਉ ਇਹ ਪੂਰਾ ਐਸੇ ਤੁਹਾਡੇ ਅੱਗੇ ਇੰਨਾ ਡੂੰਘੇ ਤਰੀਕੇ ਨਾਲ ਸਮਝਾਤਾ ਇਹ ਤੋਂ ਵਧੀਆ ਲਿਟਰਲੀ ਕੁਛ ਨਹੀਂ ਹੈਗਾ ਮਤਲਬ ਆਹ ਮੇਰੇ ਅੱਗੇ ਇੰਟਰੋ ਪਿਆ ਆਹ ਮੇਰੇ ਕੋਲ ਬੋਡੀ ਵਨ ਪਿਆ ਆਹ ਮੇਰੇ ਕੋਲ ਬੋਡੀ ਟੂ ਪਿਆ ਅਤੇ ਆਹ ਮੇਰੇ ਕੋਲ ਕਨਕਲਿਊਜ਼ਨ ਪਿਆ ਬੋਡੀ ਵਨ 'ਚ ਮੈਨੇ ਟੂ ਪੁਆਇੰਟਸ ਲਿਖੇ ਸੀ ਰੀਫਰੇਸ ਅਤੇ ਥੀਸਿਸ ਸੋਰੀ ਇੰਟਰੋ 'ਚ ਟੂ ਪੁਆਇੰਟ ਸੀ ਰੀਫਰੇਸ ਅਤੇ ਥੀਸਿਸ ਬੋਡੀ ਵਨ 'ਚ ਚਾਰ ਪੁਆਇੰਟ ਮੇਨ ਪੁਆਇੰਟ ਐਕਸਪਲੇਨ ਐਗਜ਼ਾਮਪਲ ਰਿਜ਼ਲਟ ਬੋਡੀ ਟੂ 'ਚ ਵੀ ਮੇਨ ਪੁਆਇੰਟ ਐਕਸਪਲੇਨ ਐਗਜ਼ਾਮਪਲ ਰਿਜ਼ਲਟ ਅਤੇ ਕਨਕਲੂਜ਼ਨ 'ਚ ਆਲ ਦੋ ਲਿਖ ਕੇ ਜਿਹੜੇ ਪੈਰਾਗ੍ਰਾਫ ਨਾਲ ਮੈਂ ਨਹੀਂ ਸੀਗਾ ਕਿਉਂਕਿ ਮੈਂ ਲੇਟਰ ਵਿਊ ਨਾਲ ਨਹੀਂ ਸੀ ਨਾ ਲੇਟਰ ਨਾਲ ਹੈਗਾ ਸੀ ਆ ਰਿਹਾ ਮੈਂ ਲੇਟਰ ਨੋਸ਼ਨ ਨਾਲ ਸੋ ਬੋਡੀ ਵਨ ਨਾਲ ਤਾਂ ਮੈਂ ਹੈ ਨਹੀਂ ਸੀਗਾ ਆਲ ਦੋ ਤੋਂ ਬਾਅਦ ਮੈਨੇ ਬੋਡੀ ਵਨ ਲਿਖਤਾ ਯੈਟ ਆਈ ਬਿਲੀਵ ਲਿਖ ਕੇ ਮੈਂ ਆਪਣਾ ਓਪੀਨੀਅਨ ਮੈਨਸ਼ਨ ਕਰਤਾ ਕੰਪਲੀਟ ਐਸੇ ਤੁਹਾਡੇ ਅੱਗੇ ਆ ਅਤੇ ਮੈਨੂੰ ਇਹ ਲੱਗਦਾ ਵੀ ਜੇ ਤੁਸੀਂ ਫੀਲ ਕਰਕੇ ਦੇਖੋ ਵੀ ਰਮਨ ਕਿੰਨਾ ਕੁ ਵਧੀਆ ਪੜ੍ਹਾਇਆ ਅਤੇ ਕਿੰਨਾ ਕੁ ਡੂੰਘਾ ਪੜ੍ਹਾਇਆ ਅਤੇ ਕਿੰਨੇ ਕੁ ਟਾਈਮ 'ਚ ਪੜ੍ਹਾਇਆ ਤੁਸੀਂ ਇਹ ਦੇਖੋ ਕਿ ਜੇ ਮੈਂ 20 ਮਿੰਟਾਂ ਦੇ ਵਿੱਚ ਇੰਨਾ ਡੂੰਘਾ ਪੜ੍ਹਾ ਸਕਦਾ ਤਾਂ ਕੀ ਨਹੀਂ ਕਰ ਸਕਦਾ ਕਮਾਲ ਕਰ ਸਕਦਾ ਯਾਦ ਰੱਖਿਓ ਅਤੇ ਜੇ ਤੁਹਾਡੇ 'ਚੋਂ ਕਿਸੇ ਵੀ ਬੱਚੇ ਨੇ ਮੇਰੇ ਕੋਲ ਔਨਲਾਈਨ ਕਲਾਸਿਸ ਨੇ ਲੈਣੀਆਂ ਨੇ ਤਾਂ ਮੇਰਾ ਇਹ ਔਫੀਸ਼ੀਅਲ ਨੰਬਰ ਹੈਗਾ ਪਲੀਜ਼ ਯਾਦ ਰੱਖਿਓ ਇਫ ਐਨੀਵਨ ਵਾਂਟ ਟੂ ਗੈਟ ਮਾਈ ਔਨਲਾਈਨ ਕਲਾਸਿਸ ਇੰਡੀਆ ਟਾਈਮ ਹੁੰਦਾ ਹੈਗਾ ਇਹ 5 to 7 9988976 ਤੁਸੀਂ ਮੇਰੀਆਂ ਕਲਾਸਿਸ ਲੈ ਸਕਦੇ ਹੋਗੇ ਮੇਰੇ ਅਸਿਸਟੈਂਟ ਨੂੰ ਮੈਸੇਜ ਕਰਕੇ ਜੇ ਮੇਰੇ ਨਾਲ ਵੀ ਗੱਲ ਕਰਨੀ ਪਈ ਐਡਮਿਸ਼ਨ ਤੋਂ ਪਹਿਲਾਂ ਕਰ ਸਕਦੇ ਹੋ ਕੋਈ ਇਸ਼ੂ ਨਹੀਂ ਹੈਗਾ ਅਤੇ ਮੇਰੀ ਐਪਲੀਕੇਸ਼ਨ ਹੈ
ਦੈਟ ਇਜ਼ ਕਾਲਡ ਅ ਬੇਬੀ ਕੋਡ ਆਈਐਲਸ ਦੇ ਉੱਤੇ ਵੀ ਤੁਸੀਂ ਪ੍ਰੈਕਟਿਸ ਕਰ ਸਕਦੇ ਹੋ। ਇਸ ਐਪਲੀਕੇਸ਼ਨ 'ਚ ਮੇਰਾ ਪ੍ਰੋਮੋ ਕੋਡ ਯੂਜ਼ ਕਰੋਗੇ ਰਮਨ 0007 ਤਾਂ ਤੁਹਾਨੂੰ ਆਈਐਲਸ ਦੇ ਚਾਰੋਂ ਮੋਡਿਊਲ 'ਤੇ ਪ੍ਰੈਕਟਿਸ ਕਰਨ ਦਾ ਮੌਕਾ ਮਿਲੂਗਾ। ਅਤੇ ਚਾਰੋਂ ਮੋਡਿਊਲ ਦਾ ਮਤਲਬ ਹੈ ਤੁਸੀਂ ਭਾਵੇਂ ਜਿੰਨੀ ਮਰਜ਼ੀ, ਫੋਰ ਐਗਜ਼ਾਮਪਲ ਸਪੀਕਿੰਗ ਹੈ, ਸਪੀਕਿੰਗ ਨੂੰ ਤੁਸੀਂ ਜਿੰਨਾ ਮਰਜ਼ੀ ਵਧੀਆ ਤਰੀਕੇ ਨਾਲ ਉੱਤੇ ਦਿਓ, ਬੈਂਡ ਸਕੋਰ ਲਓ, ਆਪਣੀਆਂ ਗਲਤੀਆਂ ਦੇਖੋ, ਆਪਣੀ ਪ੍ਰੋਨਾਂਸੀਏਸ਼ਨ ਦੇਖੋ, ਆਪਣੇ ਗੁੱਡ ਐਂਸਰ ਦੇਖੋ। ਜੇ ਤੁਸੀਂ ਮੰਨ ਲਓ ਸਪੀਕਿੰਗ ਦਾ ਪੂਰਾ ਟੈਸਟ ਦੇਣ ਤੋਂ ਬਾਅਦ ਵੀ ਤੁਹਾਨੂੰ ਲੱਗਦਾ ਵੀ ਮੇਰੇ ਐਂਸਰ ਨਾ ਮੇਰੇ ਤੋਂ ਵਧੀਆ ਨਹੀਂ ਬੋਲੇ ਗਏ, ਐਪਲੀਕੇਸ਼ਨ ਤੁਹਾਨੂੰ ਦੱਸੂਗੀ ਵੀ ਬੱਚੇ ਤੇਰੇ ਆਹ ਗਲਤ ਸੀ ਅਤੇ ਆਹ ਵਧੀਆ ਐਂਸਰ ਨੇ, ਆਹ ਬੋਲਿਆ ਕਰ। ਮਤਲਬ ਰੀਡਿੰਗ ਦਾ ਮਟੀਰੀਅਲ ਪੇ, ਰਾਈਟਿੰਗ ਦੀ ਮੈਂ ਆਪਣੀ ਬੁੱਕ ਲਾਂਚ ਕਰ ਰਿਹਾ ਇਸ ਐਪਲੀਕੇਸ਼ਨ ਦੇ ਉੱਤੇ, ਅਤੇ ਜਿਹਦੇ ਕੋਲ ਇਹਦੀ ਸਬਸਕ੍ਰਿਪਸ਼ਨ ਹੋਏਗੀ ਬੁੱਕ ਮੇਰੀ ਬਿਲਕੁਲ ਫ੍ਰੀ ਹੋਏਗੀ। ਅਤੇ ਟੋਪਿਕ ਐਵੇਂ ਦੇ ਹੋਣਗੇ ਕਿ ਪੇਪਰ 'ਚ ਆਉਣ ਦੀਆਂ ਗੱਲਾਂ ਹੋਣਗੀਆਂ। ਅਤੇ ਸਭ ਤੋਂ ਕਮਾਲ ਦੀ ਗੱਲ, ਲਿਸਨਿੰਗ ਬਿਨਾਂ ਐਡ ਤੋਂ ਘਰ ਬੈਠੇ ਯਾਰ 349 ਰੁਪਏ। ਪ੍ਰੋਮੋ ਕੋਡ ਭੁੱਲੀਓ ਨਾ, ਵੀਡੀਓ ਪਿੱਛੇ ਕਰਕੇ ਦੇਖ ਲਓ। ਅਤੇ ਇਸ ਮਾਰਚ ਮੈਂ ਆ ਰਿਹਾ ਬ੍ਰੈਂਪਟਨ, ਅਤੇ ਮਿਲਾਂਗੇ ਬ੍ਰੈਂਪਟਨ ਵਾਲਿਓ। ਜਿੰਨੇ ਵੀ ਮੈਨੂੰ ਸਟੂਡੈਂਟ ਫੋਲੋ ਕਰਦੇ ਆ ਤਾਂ ਡੈਫੀਨੇਟਲੀ ਫੋਲੋ ਕਰੀ ਹੋ, ਅਤੇ ਮਿਲਾਂਗੇ ਸਾਰਿਆਂ ਨੂੰ। ਮੈਂ ਟਾਈਮ ਰੱਖੂੰਗਾ, ਜਗ੍ਹਾ ਬਣਾਵਾਂਗੇ ਜਿੱਥੇ ਵੀ ਹੋਇਆ, ਅਤੇ ਕੈਨੇਡਾ ਆ ਰਿਹਾ ਮੈਂ ਇਸ ਮਾਰਚ। ਥੈਂਕ ਯੂ ਵੈਰੀ ਮੱਚ, ਲੋਟਸ ਆਫ ਲਵ। ਵੀਡੀਓ ਚੰਗਾ ਲੱਗਿਆ ਹੋਵੇ ਸ਼ੇਅਰ ਕਰਿਓ, ਕਮੈਂਟ ਕਰਿਓ, ਅਤੇ ਸਬਸਕ੍ਰਾਈਬ ਜ਼ਰੂਰ ਕਰਿਓ, ਅਤੇ ਐਵੇਂ ਦੀਆਂ ਵੀਡੀਓਜ਼ ਲਈ ਇੰਤਜ਼ਾਰ ਜ਼ਰੂਰ ਕਰਿਓ। ਲਵ ਯੂ, ਥੈਂਕ ਯੂ ਸੋ ਮੱਚ।